अरे जय श्री, जय जय श्री। श्री। मेरा नाम जॉन मसी है, मैं पिंड गड़ा जलंधर तो आए हैं। असी 9 साल पहला असी इतों माइग्रेट हो गई सी ऑस्ट्रेलिया विच। परमेश्वर ने असी उस तो पहले भी असी फादर जी दे कोल प्रार्थना करवाउंदे रहे हमेशा ब्लेसिंग वास्ते। परमेश्वर ने सानू बहुत बरकत दी है फादर जी दी प्रार्थना द्वारा। असी सानू ब्लेसिंग मिली, असी ऑस्ट्रेलिया गए। पिया विद फैमिली, मेरे 2 बच्चे आ, लड़के आ। असी बहुत उत्थे खुश, बड़ी खुशी खुश आ। सानू हर परमेश्वर ने खुशी दी आ, और इत्थों तक कि सानू अपना घर भी दिता परमेश्वर ने। सब कुछ मतलब बच्चे अच्छी तरह पढ़ रहे आ और ग्रोथ हो रहे आ। और कुछ समय की गल है, सब कुछ ठीक ठाक चलता पिया सी। अचानक मेरा जो ब्लड प्रेशर बढ़ना शुरू हो गया। उस तो बाद मैं अपने टेस्ट करवाए सारे। डॉक्टर मेरी ने जो मेरे सारे जीपी सी उन्हें सारे टेस्ट लिखे। उसने क्या भी मतलब बीपी बढ़ गया है। फिर ऑपरेशन मेरा मतलब पहला ऑपरेशन हुआ सी किडनी का, बिचों दे स्टोन वगैरह सी। इस करके उसने क्या भी मतलब जरा तेरा ब्लड प्रेशर बढ़ गया, ये तेरा अफेक्ट ना आवे तेरी किडनी उत्ते, तेन कुछ टेस्ट करवाने पैने। तो मैं टेस्ट करवाए। टेस्ट में उन्होंने मेरे सिटी स्कैन, मेरे ब्लड टेस्ट सारे हुए जिन्हें भी। उस तो बाद मेरे एक्सरे भी हुए। उन्होंने जो मैं सिटी स्कैन करवाया मेरा एक्सरे भी हुए, तो मैं उन्होंने मेरे जो टेस्ट कर रहे थे मैं बार बार पूछ रही थी तेन कोई प्रॉब्लम तो नहीं है, कोई मतलब तेन फील किदा हो रहा, मतलब है ना इस बारे। मैं कहा मैं ठीक है, मैं प्रॉब्लम नहीं है कोई भी, मतलब ठीक ठाक है मेरा, मतलब मेरा ऑपरेशन होया सी। कहते कुछ कुछ हैगा, कुछ तेरी फीलिंग आ रही है, कुछ आ रहा वा। मैं कहा भी कुछ नहीं, मेरे स्टोन सीगा पता नहीं शायद उसका करके। मैं मतलब नॉर्मल गया सी। उस तो बाद मैं फिर टेस्ट सारी करवा के घर आ गया। फिर मैं काम पे गया, मैंने फोन मेरे डॉक्टर का आया भी तू जल्दी आ, तेन मिलना है मैं। तो मैं क्या की गल, नहीं तू ना शाम को ना जब तू मिलना जरूरी मिलना तेनू। मैं क्या डॉक्टर साहब दसो, नहीं तेनू आना पैना वा, मैं तू आऊंगा तो मैं दसूंगा। फिर मैं घर फोन किया, मैं क्या विदा मैं अपनी वाइफ नू, मैं क्या मैं डॉक्टर ने बुलाया तो मेरी रिपोर्ट वगैरह आ गई है, तो शायद पता नहीं की गल है ना, मैं डॉक्टर ने जल्दी बुलाया। फिर मैं जिदा शाम को काम तो आया, मैं शाम की अपॉइंटमेंट ले ली। तो मैं जिद्दे काम को डॉक्टर को सीधा गया। डॉक्टर ने मैंने कहा भी मतलब सीटी स्कैन में ना तेरा ट्यूमर आया। मैं ना एकदम शॉक हो गया। मैं कह रही मतलब ट्यूमर कितना, कहती भी तेरे ब्लैडर में ना मतलब शो कर रहा है सीटी स्कैन भी रेड मार्क जोड़े है ना ट्यूमर दे आ रहे, मतलब जो भी जो साइन आ रहा है ना। मैं परेशान हो गया। मैं कह भी मतलब इन रब ने बरकत दी सानू आस्ट्रेलिया ने आख्या, अज मेरी जिंदगी खत्म हो गई, मेरे बच्चे बर्बाद हो गए। फिर उसे टाइम ना सिटी वाइफ या कि नहीं फादर जी को ना प्रेयर करवानी है, नहीं मैं प्रेयर करवानी है। फादर जी पहला मतलब फोन कभी करते, मतलब सब इतना कभी पहली बार तो फादर जी ने फोन साडा चक लिया। कहते भी फादर जी ने फोन चक लिया, मतलब जो भी पॉजिटिव है ना। फाजी ने फर्स्ट प्रार्थना कराई वाइफ के लिए, तो फाजी ने प्रार्थना की थे, मतलब फील इधर हो गया ना बहुत सारा, मतलब कुछ शांति हुई। मैं भी रोना पिया सीगा। फिर फाजी ने प्रार्थना कुछ किया, कुछ नहीं है, कुछ भी नहीं है फाजी जी, खुदा दी महिमा बनी है। मतलब सानू बहुत बड़ी तसली हुई है ना। असी कहा फाजी ने ना मतलब फोन भी चक लिया, मतलब प्रेयर भी हो गई है, मीन्स मतलब खुदा साढ़े की पॉजिटिव है कुछ। उस तो बाद इतना चलता रहा तो मतलब न्याणे भी मैं घर आ बहुत रोए से उस रात हूँ ना। मैं क्या मेरी जिंदगी ना थोड़ी है, मतलब मेरे बच्चे भी ना अलमारी में पढ़ के रोते रोते से। तो कहते डैडी की हो, मैं क्या थोड़े खत्म हो जाना सारा कुछ, खुदा सानू क्या पता नहीं की है जो है ना। सारे बड़े रोंदे उस रात, मतलब असं भुल नहीं सकते, मतलब इतना दी रात सी साढ़े तीन भाई खुदा ने कहा भी मतलब पता नहीं की योजना सी अगे खुदा दी। मेरा दोस्त साढ़े नाल रहता है ना, मतलब
ਮਤਲਬ ਉਹ ਹਿੰਦੂ ਆ ਤੇ ਉਸ ਦੇ ਉਹ ਡਾਕਟਰ ਦੇ ਨਾਲ ਤਾਂ ਗੱਲਬਾਤ ਹੁੰਦੀ ਸੀ ਤਾਂ ਡਾਕਟਰ ਨੂੰ ਸਾਰਾ ਕੁਝ ਦੱਸਦਾ ਸੀ ਪਰ ਉਹ ਸਾਨੂੰ ਨਹੀਂ ਸੀ ਦੱਸਦਾ ਸੀ ਕੁਝ ਵੀ ਤੇ ਉਹ ਨਾ ਕਹਿੰਦਾ ਉਹ ਹੁਣ ਮਤਲਬ ਨਾ ਤੇ ਉਹਨੂੰ ਡਾਕਟਰ ਨੇ ਸਾਰਾ ਕੁਝ ਦੱਸ ਦਿੱਤਾ ਸੀ ਕਿ ਵੀ ਜਿੱਦਾਂ ਵੀ ਇਹ ਥੋੜਾ ਟਾਈਮ ਆ ਇਹਦਾ ਕੋਈ ਇਲਾਜ ਨਹੀਂ ਹੈ ਤੇ ਮਤਲਬ ਉਹਨੇ ਸਾਨੂੰ ਕੁਝ ਨਹੀਂ ਦੱਸਿਆ ਹੋਇਆ ਸੀਗਾ ਵੀ ਮਤਲਬ ਇੱਥੋਂ ਤੱਕ ਪ੍ਰੋਬਲਮ ਹੈਗੀ ਆ ਨਾ ਫਿਰ ਇੱਦਾਂ ਚੱਲਦਾ ਰਿਹਾ ਸੀ ਹੋਰ ਵੀ ਮਤਲਬ ਫਾਦਰ ਜਿੱਦਾਂ ਸਾਡੇ ਹੋਰ ਵੀ ਫਾਦਰ ਆ ਜਿੱਦਾਂ ਚਰਚ ਵਾਲੇ ਮੈਂਬਰ ਜਿੱਦਾਂ ਕਿਸੇ ਹਰ ਬੰਦੇ ਨੂੰ ਅਸੀਂ ਕਿਹਾ ਵੀ ਪ੍ਰਾਰਥਨਾ ਕਰੋ ਘਰਦਿਆਂ ਨੇ ਸਾਡਿਆਂ ਨੇ ਮਤਲਬ ਮੇਰੇ ਭੈਣ ਭਰਾਵਾਂ ਨੇ ਸਾਰੇ ਨੇ ਜਿੰਨੇ ਵੀ ਪਰਿਵਾਰ ਸੀਗੇ ਸਾਡੇ ਸਭ ਨੇ ਪ੍ਰਾਰਥਨਾ ਕਰਨੀ ਸਾਡੇ ਮੇਰੇ ਲਈ ਸ਼ੁਰੂ ਕੀਤੀ ਉੱਥੇ ਇੱਕ ਤਸੱਲੀ ਸੀਗੀ ਵੀ ਮਤਲਬ ਆਰਾਮ ਹੋਣਾ ਸੀ ਮਤਲਬ ਇੰਨਾ ਚਿਰ ਮਤਲਬ ਆ ਇੱਥੋਂ ਤੱਕ ਰੱਬ ਸਾਨੂੰ ਲੈ ਗਿਆ ਕੋਈ ਨਾ ਕੋਈ ਯੋਜਨਾ ਇੱਥੇ ਖਤਮ ਥੋੜਾ ਕਰਨਾ ਹੈ ਨਾ ਖੁਦਾ ਨੇ ਸਾਡੀ ਜ਼ਿੰਦਗੀ ਤੇ ਮਤਲਬ ਚੱਲਦਾ ਰਹਿੰਦਾ ਤਾਂ ਫਿਰ ਅਸੀਂ ਨਾ ਮੈਂ ਮੇਰਾ ਦੋਸਤ ਸੀਗਾ ਉਹਨੇ ਕਿਹਾ ਵੀ ਮਤਲਬ ਅਸੀਂ ਵੀ ਇੰਡੀਆ ਚਲਾ ਜਾਵੇ ਹੈ ਨਾ ਇੰਡੀਆ ਚਲਾ ਜਾਵੇ ਤੇ ਆਪਣੇ ਮੰਮੀ ਡੈਡੀ ਨੂੰ ਮਿਲ ਆਵੇ ਤੇ ਫਿਰ ਨਾ ਫਿਰ ਡਾਕਟਰ ਨਾਲ ਗੱਲਬਾਤ ਕਰੀ ਉਹ ਕਹਿੰਦੇ ਵੀ ਮਤਲਬ ਨਾ ਮੈਂ ਤੇਰਾ ਇੱਕ ਲਾਸਟ ਟੈਸਟ ਲੈਣਾ ਵਾ ਅਸੀਂ ਵੀ ਜਿਹੜਾ ਸਟੇਜ ਕਿੱਥੋਂ ਤੱਕ ਆ ਜਾਂ ਕਿੱਦਾਂ ਮੈਂ ਇਹਦੀ ਟ੍ਰੀਟਮੈਂਟ ਕਰਾਂਗੇ ਨਾ ਜੋ ਵੀ ਹੋਊਗਾ ਨਾ ਤੇ ਉਹਨਾਂ ਨੇ ਬਾਇਓਪਸੀ ਟੈਸਟ ਸੀਗਾ ਇੱਕ ਮਤਲਬ ਉਹਨਾਂ ਨੇ ਬਾਇਓਪਸੀ ਟੈਸਟ ਰੱਖਿਆ ਉਹਨਾਂ ਨੇ ਤੇ ਮਤਲਬ ਇੰਡੀਆ ਦੀਆਂ ਟਿਕਟਾਂ ਸਾਡੀਆਂ ਸਾਰੀਆਂ ਬੁੱਕ ਹੋ ਚੁੱਕੀਆਂ ਸੀਗੀਆਂ ਤੇ ਉੱਥੋਂ ਤੱਕ ਵੀ ਮੇਰਾ ਦੋਸਤ ਕਹਿੰਦਾ ਵੀ ਤੂੰ ਆਪਣੇ ਜਾ ਲਾਈਫ ਇੰਸ਼ੋਰੈਂਸ ਕਰਾ ਆਪਣੇ ਬੱਚਿਆਂ ਦੇ ਜਦੋਂ ਮਤਲਬ ਕੁਛ ਹੋ ਜਾਊਗਾ ਤੇ ਘੱਟੋ ਘੱਟ ਪੈਸਾ ਤੇ ਮਿਲੂਗਾ ਇਹਨਾਂ ਨੂੰ ਸਾਰਿਆਂ ਨੂੰ ਹਨਾ ਇੱਥੋਂ ਤੱਕ ਸੋਚਣ ਲੱਗ ਪਏ ਸੀ ਮਤਲਬ ਆਪਣੇ ਜਿਹੜਾ ਜ਼ਿੰਦਗੀ ਬਾਰੇ ਇੱਥੋਂ ਤੱਕ ਸੋਚਣ ਲੱਗ ਪਏ ਵੀ ਪਤਾ ਨਹੀਂ ਅੱਗੇ ਖਤਮ ਆ ਜ਼ਿੰਦਗੀ ਤੇ ਫਿਰ ਨਾ ਮਤਲਬ ਸਾਰੇ ਇੱਦਾਂ ਕੁਛ ਕਰਦੇ ਫਿਰ ਦਫ਼ਤਰ ਖੁਦਾ ਦੀ ਪਲੈਨਿੰਗ ਹੋਈ 10 ਦਿਨ ਜਦੋਂ ਇੰਡੀਆ ਆਉਣਾ ਸੀ ਨਾ 10 ਦਿਨ ਪਹਿਲਾਂ ਮੇਰੇ ਬਾਇਓਪਸੀ ਦਾ ਟੈਸਟ ਹੋਇਆ ਸੀ ਇੰਨੀ ਜਲਦੀ ਕਿਸੇ ਦਾ ਟੈਸਟ ਨਹੀਂ ਉਹ ਬੁੱਕ ਕਰਦੇ ਹੈਗੇ ਬਾਇਓਪਸੀ ਟੈਸਟ ਕਿਹਾ ਉਹਨਾਂ ਨੇ ਕਿ ਮੇਰਾ ਬਾਇਓਪਸੀ ਜਿੱਦਾਂ ਜੋ ਵੀ ਉਹਨਾਂ ਨੇ ਲੈਣਾ ਸੀ ਪੀਸ ਵਗੈਰਾ ਲੈਣਾ ਸਮਝ ਲਓ ਕਿ ਸੀ ਕੀ ਚੀਜ਼ ਤੇ ਉਹਨਾਂ ਨੇ ਲੈ ਲਈ ਤੇ ਅਸੀਂ ਇੰਡੀਆ ਆ ਗਏ ਇੰਡੀਆ ਆ ਗਏ ਤਾਂ ਮਤਲਬ ਮੈਨੂੰ ਪਤਾ ਸੀਗਾ ਕਿ ਮੰਮੀ ਡੈਡੀ ਉਹਨਾਂ ਨੂੰ ਮੈਂ ਦੱਸਿਆ ਨਹੀਂ ਸੀ ਹੋਇਆ ਇੱਦਾਂ ਦਾ ਨਾ ਤੇ ਮੇਰੀ ਸਿਸਟਰ ਨੂੰ ਸਾਰੀ ਬਾਕੀ ਕਈਆਂ ਨੂੰ ਪਤਾ ਸੀਗਾ ਵਿੱਚੋਂ ਤੇ ਪ੍ਰਾਰਥਨਾ ਕਰਦੇ ਸੀਗੇ ਤੇ ਮੰਮੀ ਡੈਡੀ ਉਹਨਾਂ ਨੂੰ ਕਿਸੇ ਨੇ ਪਤਾ ਨਹੀਂ ਸੀ ਸੀ ਵਿਆਹ ਤੇ ਸ਼ਾਦੀ ਵੀ ਮੇਰੀ ਭਾਣ ਦੀ ਸ਼ਾਦੀ ਸੀਗੀ ਸੀ ਅਟੈਂਡ ਕਰਨਾ ਹੈ ਸਭ ਕੁਝ ਨੋਰਮਲ ਚੱਲਦਾ ਰਿਹਾ ਸਾਡਾ ਤੇ ਉਸ ਤੋਂ ਬਾਅਦ ਮਤਲਬ ਮੈਂ ਸਾਰੇ ਕਹਿੰਦੇ ਬਹੁਤ ਕਮਜ਼ੋਰ ਹੋ ਗਿਆ ਬਹੁਤ ਕਮਜ਼ੋਰ ਹੋ ਗਿਆ ਪਰ ਕਿਸੇ ਨੂੰ ਪਤਾ ਨਹੀਂ ਸੀ ਮੈਂ ਮਤਲਬ ਜਿਸ ਵਿੱਚ ਮੈਂ ਕੀ ਗਿਆ ਨਾ ਪਰ ਮੈਨੂੰ ਉੱਥੇ ਮਤਲਬ ਇੰਡੀਆ ਆ ਕੇ ਇੰਨੀ ਖੁਸ਼ੀ ਹੋਈ ਸਾਰਾ ਕੁਝ ਮਿਲ ਮੁੜ ਕੇ ਸਭ ਕੁਝ ਮੈਂ ਭੁੱਲ ਚੁੱਕਾ ਸੀਗਾ ਹਨਾ ਇਸ ਚੀਜ਼ ਨੂੰ ਜਦੋਂ ਮੈਂ ਵਾਪਸ ਗਿਆ ਉਸ ਤੋਂ ਬਾਅਦ ਜਿੱਦਾਂ ਜਾ ਕੇ ਫਿਰ ਰਿਪੋਰਟਾਂ ਲੈਣੀਆਂ ਸੀਗੀਆਂ ਮਤਲਬ ਵੇਟ ਸੀਗੀ ਪਤਾ ਨਹੀਂ ਕੀ ਹੋਣਾ ਹੈਗਾ ਕੀ ਨਹੀਂ ਹੋਣਾ ਹੈਗਾ ਹਨਾ ਤੇ ਫਿਰ ਜਦੋਂ ਮੇਰਾ ਟੈਸਟ ਆਇਆ ਮਤਲਬ 1-2 ਮਹੀਨੇ ਬਾਅਦ ਜਦੋਂ ਟੈਸਟ ਆਇਆ ਤੇ ਫਿਰ ਟੈਸਟ ਵਿੱਚ ਸਾਰਾ ਕੁਝ ਪਰਮੇਸ਼ਵਰ ਦੀ ਮਿਹਰ ਹੋਵੇ ਪਰਮੇਸ਼ਵਰ ਦੀ ਵਡਾਈ ਹੋਵੇ ਸਭ ਕੁਝ ਨੋਰਮਲ ਆਇਆ ਹਾਲੇਲੂਇਆ ਉਸੇ ਵਕਤ ਮੈਂ ਮਤਲਬ ਯਾਦ ਕੀਤਾ ਮੈਂ ਕਿਹਾ ਫਾਦਰ ਜੀ ਦੇ ਵਰਡ ਜਿਹੜੇ ਬੋਲੇ ਹੋਏ ਪਰਮੇਸ਼ਵਰ ਦੀ ਮਹਿਮਾ ਹੋਊਗੀ ਤੇ ਉਸੇ ਤਰ੍ਹਾਂ ਮਤਲਬ ਅੱਜ ਮੈਂ ਦਿਲੋਂ ਤੁਹਾਡੇ ਸਾਹਮਣੇ ਹੈ ਨਾ ਉਹ ਦਿਨ ਜਾਂਦਾ ਆ ਦਿਨ ਆਉਂਦਾ ਹੈ ਮੈਂ ਬਿਲਕੁਲ ਤੰਦਰੁਸਤ ਹਾਂ ਕੁਛ ਨੋਰਮਲ ਆ ਮੇਰੀ ਲਾਈਫ ਵਿੱਚ ਸਭ ਕੁਛ ਨੋਰਮਲ ਜਾ ਰਿਹਾ ਖੁਦਾ ਨੇ ਮੈਨੂੰ ਇਸ ਬਿਮਾਰੀ ਤੋਂ ਇਸ ਤੋਂ ਸ਼ਿਫਾ ਦਿੱਤੀ ਆ ਤਾਂ ਉਸ ਤੋਂ ਬਾਅਦ ਮੈਂ ਆਪਣੇ ਪੇਰੈਂਟਸ ਨੂੰ ਇਹ ਸਾਰਾ ਕੁਛ ਦੱਸਿਆ ਫਿਰ ਉਹ ਇੰਨਾ ਰੋਏ ਕਹਿੰਦੇ ਵੀ ਤੂੰ ਸਾਨੂੰ ਇੰਨਾ ਦੱਸਿਆ ਕਿਉਂ ਨਹੀਂ ਪਹਿਲੋ ਮੈਂ ਕਿਹਾ ਵੀ ਪਤਾ ਨਹੀਂ ਮਤਲਬ ਮੈਂ ਤੁਹਾਨੂੰ ਦੱਸਣਾ ਨਹੀਂ ਚਾਹੁੰਦਾ ਵੀ ਤੁਸੀਂ ਇੱਦਾਂ ਨਾ ਮੰਮੀ ਵੀ ਬਿਮਾਰ ਰਹਿੰਦੇ ਸੀ ਤੇ ਸਾਰਾ ਕੁਛ ਹੈ ਨਾ ਤੇ ਬਾਕੀ ਹੁਣ ਦੇਖੋ ਖੁਦਾ ਦਾ ਸ਼ੁਕਰ ਕਰਦਾ ਧੰਨਵਾਦ ਕਰਦਾ ਅੱਜ ਪਰਮੇਸ਼ਰ ਮੈਨੂੰ ਇੱਥੇ ਲੈ ਕੇ ਆਇਆ ਮੇਰਾ ਮੇਰੀ ਮੇਰੇ ਇੱਕਦਮ ਮਤਲਬ ਮੈਨੂੰ ਅੰਦਰੋਂ ਫੀਲਿੰਗ ਆ ਰਹੀ ਸੀ ਵੀ ਮੈਂ ਆਪਣੀ ਗਵਾਹੀ ਦਵਾਂ ਇੱਥੇ ਕਿਉਂਕਿ ਸਭ ਤੋਂ ਪਹਿਲਾਂ ਮੈਂ ਪ੍ਰਾਰਥਨਾ ਫਾਦਰ ਜੀ ਕੋਲੇ ਕਰਵਾਈ ਸੀ ਉਸ ਜਦੋਂ ਮੈਂ ਇਹ ਸਾਰਾ ਕੁਝ ਸੁਣਿਆ ਸੀ ਨਾ ਸਟ੍ਰੇਟ ਵੇ ਮਤਲਬ ਅਸੀਂ ਫੋਨ ਕੀਤਾ ਭਾਈ ਤੇ ਉਹ ਮੈਂ ਨਾ ਇੱਕ ਮਤਲਬ ਇੱਕ ਮਨ ਵਿੱਚ ਇਹ ਹੋ ਗਿਆ ਵੀ ਹਾਂ ਆਸ਼ਾ ਜਾਗੀ ਫਾਦਰ ਜੀ ਨੇ ਪ੍ਰਾਰਥਨਾ ਕੀਤੀ ਆ ਤੇ ਸਭ ਕੁਝ ਜੋ ਵੀ ਹੋਊਗਾ ਨੋਰੀ ਨਾ ਮੇਰੀ ਵਾਈਫ ਦਾ ਬਹੁਤ ਵੱਡਾ ਵਿਸ਼ਵਾਸ ਉਹ ਮੈਨੂੰ ਹਮੇਸ਼ਾ ਇਹ ਕਹਿੰਦੀ ਸੀ ਤੈਨੂੰ ਕੁਛ ਨਹੀਂ ਆ ਭਾਈ ਨੇ ਪ੍ਰਾਰਥਨਾ ਕੀਤੀ ਕੁਛ ਨਹੀਂ ਹੋਣਾ ਤੇ ਅੱਜ ਦੇਖੋ ਸਭ ਕੁਝ ਨੋਰਮਲ ਆ ਪਰਮੇਸ਼ਵਰ ਦੀ ਮਹਿਮਾ ਹੋਵੇ ਹਾਲੇਲੂਇਆ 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 ਪਰਮੇਸ਼ਵਰ ਸਾਡਾ ਕਿੰਨਾ ਭਲਾ ਹੈ ਜਿਉਂਦਾ ਪਰਮੇਸ਼ਵਰ ਹੈ ਉਹ ਸਾਨੂੰ ਦੇਖੋ ਕਿੱਥੋਂ ਤੱਕ ਲੈ ਕੇ ਆਂਦਾ ਸਭ ਕੁਝ ਕਰਦਾ ਸਾਨੂੰ ਇੱਥੇ ਤੱਕ ਲੈ ਕੇ ਆਇਆ ਉਹਦੀ ਪਲੈਨਿੰਗ ਅੱਜ ਅਸੀਂ ਇੱਥੇ ਆਉਣਾ ਸੀਗਾ ਮੈਂ ਆਪਣੇ ਪਰਿਵਾਰ ਦੇ ਨਾਲ ਆਪਣੀ ਵਾਈਫ ਦੇ ਨਾਲ ਹੈ ਇਹ ਸਭ ਕੁਝ ਦੇਖਣਾ ਸੀਗਾ ਉਹਨੇ ਸਾਨੂੰ ਜਿੰਦਾ ਜਿੰਦਾ ਰੱਖਿਆ ਅੱਜ ਪਰਮੇਸ਼ਵਰ ਦੀ ਮਹਿਮਾ ਸਾਡਾ ਪਰਮੇਸ਼ਵਰ ਕਿੰਨਾ ਮਹਾਨ ਹੈ ਕਿੰਨਾ ਭਲਾ ਪਰਮੇਸ਼ਵਰ ਹੈ ਉਹ ਇੱਥੇ ਵੀ ਆ ਉਹ ਜਿੱਥੇ ਮਰਜ਼ੀ ਦੁਨੀਆ ਦੇ ਹਰ ਕੋਨੇ ਚ ਜੋ ਹਰ ਜਗ੍ਹਾ ਉਹ ਇੱਕੋ ਜਿਹਾ ਪਰਮੇਸ਼ਵਰ ਹੈ ਉਹਦਾ ਪਰਮੇਸ਼ਵਰ ਪਰਮੇਸ਼ਵਰ ਦੀ ਦਇਆ ਹਮੇਸ਼ਾ ਸਾਡੇ ਤੇ ਬਣੀ ਰਹਿੰਦੀ ਜੇਕਰ ਅਸੀਂ ਉਹਨੂੰ ਸੱਚੇ ਦਿਲ ਨਾਲ ਯਾਦ ਕਰਦੇ ਹਾਂ ਸੱਚੇ ਦਿਲ ਨਾਲ ਉਹਦੇ ਕੇ ਪੁਕਾਰਦੇ ਹਾਂ ਤਾਂ ਸਾਡੀਆਂ ਪ੍ਰਾਰਥਨਾ ਨੂੰ ਜ਼ਰੂਰ ਸੁਣਦਾ ਵਾ
ਤੋ ਪਰਮੇਸ਼ਵਰ ਦਾ ਮੈਂ ਧੰਨਵਾਦ ਕਰਦਾ, ਫਾਦਰ ਜੀ ਦਾ ਵੀ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਸਾਡੇ ਲਈ ਪ੍ਰਾਰਥਨਾ ਕੀਤੀਆਂ, ਸਾਨੂੰ ਇੱਥੇ ਆਉਣ ਦਾ ਮੌਕਾ ਬਖਸ਼ਿਆ, ਔਰ ਪਰਮੇਸ਼ਵਰ ਦਾ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਜੈ ਜੈ ਸ਼੍ਰੀ।